ਹਾਂਜੀ ਬਾਬਿਓ, ਕੀ ਹਾਲ ਹੈ? ਹੋਰ ਕੀ ਬਣਦਾ ਕਰਦਾ ਬਈ? ਅਤੇ ਬਾਬਿਓ, ਜਿਹੜਾ ਆਪਣਾ ਕੁਦਰ ਬਾਈ ਛੱਡਿਆ ਸੀ ਆਪਾਂ, ਅਤੇ ਉੱਥੋਂ ਗਵਾਚ ਗਿਆ ਸੀਗਾ ਨਾ ਬਈ, ਉਹਦਾ ਹੁਣ ਸਵੇਰੇ ਹੀ ਆਪਾਂ ਨੂੰ ਫੋਨ ਆਇਆ ਹੈਗਾ, ਅੰਦਰ ਹੁਣੇ ਉਦੋਂ ਅਗਲੇ ਦਿਨ ਹੀ। ਬਾਜੀ ਕੱਲ੍ਹ ਸੀਗੀ ਨਾ, 22 ਤਰੀਕ ਅਤੇ ਅੱਜ 23 ਤਰੀਕ ਹੈ, ਅਤੇ ਪਿੰਡ ਮਾਹੂ ਆਉਣੇ ਆ ਨਾ, ਵੀ ਕਹਿੰਦਾ ਡਿੱਗਿਆ ਪਿਆ ਸੀ ਭਰਾ, ਕਹਿੰਦਾ ਕਿਸੇ ਦਾ ਫੋਨ ਆਇਆ ਵਾਟਰ ਵਾਸ 'ਚ, ਅਤੇ ਸ਼ਾਇਦ ਮਰਿਆ ਪਿਆ ਬਈ, ਹੈ ਨਾ। ਅਤੇ ਚੱਲ ਕੇ ਦੇਖਦੇ ਹਾਂ, ਕੋਈ ਚੱਕਰ ਨਹੀਂ, ਅਤੇ ਬਿਨਿਆ ਕੀ ਬਣਦਾ ਹੈ ਨਾ। ਕਰਦੇ 6 ਵਜੇ ਫੁੱਟਰ ਵਾਲੇ, 1 ਮਿੰਟ ਦਿਖਾਉਣੇ ਆ ਵੀ ਕੀ ਹਿਸਾਬ ਕਿਤਾਬ ਹੈ। ਭੈਣ ਚੋਦ ਬਹੁਤ ਘਾਟਾ ਪੈ ਗਿਆ ਯਾਰ, ਘਾਟਾ ਕਹਿੰਦਾ ਯਾਰ, ਭੈਣ ਨੇ ਜਾਨਵਰ ਦੀ ਜਾਣ ਗਈ ਵਿਚਾਰੀ ਦੀ, ਹੈ ਨਾ, ਮੈਨੂੰ ਤਾਂ ਐਂ ਲੱਗੀ ਜਾਂਦਾ ਹੈ। ਚਲੋ ਕੋਈ ਨਾ ਬਈ, 1 ਮਿੰਟ ਯਾਰ ਦੇਣੇ ਆ। ਅਤੇ ਬਾਬੇ, ਇਹ ਵੀਡੀਓ ਦੇਖਣ ਤੋਂ ਪਹਿਲਾਂ ਕੁਛ ਗੱਲਾਂ ਸੀਗੀਆਂ ਆਪਣੇ ਮਨ 'ਚ, ਵੀ ਜਿਹੜੀਆਂ ਮੈਂ ਸੋਚਿਆ ਬਈ ਤੁਹਾਡੇ ਨਾਲ ਸ਼ੇਅਰ ਕਰਾਂ, ਠੀਕ ਹੈ। ਅਤੇ ਬਾਕੀ ਜਿਹੜੇ ਕਬੂਤਰਾਂ ਵਾਲੇ ਭਰਾ ਯਾਰ, ਉਹ ਸਾਰੇ ਤਾਂ ਹੈ ਨਾ ਇਹ ਚੀਜ਼ ਤੋਂ ਅੰਡਰਸਟੈਂਡ ਹੋਣਗੇ, ਵੀ ਕੋਈ ਇੱਦਾਂ ਦੀ ਚੱਕਰ ਵਾਲੀ ਗੱਲ ਨਹੀਂ। ਇਹ ਵੀਡੀਓ ਉਹਨਾਂ ਵਾਸਤੇ ਆ ਬਈ ਜਿਹੜੇ ਕਬੂਤਰ ਨਹੀਂ ਰੱਖਦੇ, ਠੀਕ ਹੈ। ਮਤਲਬ ਇਹ ਵੀਡੀਓ ਨਹੀਂ, ਇਹ ਜਿਹੜਾ ਗੱਲਾਂ ਹੈ ਨਾ ਕੁਝ ਦੱਸਣ ਜਾ ਰਿਹਾ ਮੈਂ, ਜਿਹੜੇ ਕਬੂਤਰ ਨਹੀਂ ਰੱਖਦੇ, ਹੈ ਨਾ, ਵੀ ਮੈਨੂੰ ਆਇਆ ਵੀ ਉਹਨਾਂ 'ਤੇ ਕਬੂਤਰਬਾਜ਼ੀ ਦਾ ਹੈ ਨਾ ਵੀ ਇਸ ਚੀਜ਼ ਦਾ ਗਲਤ ਇੰਪ੍ਰੈਸ਼ਨ ਨਾ ਪਵੇ, ਹੈ ਨਾ, ਜਾਂ ਗਲਤ ਇੰਪੈਕਟ ਨਾ ਪਵੇ, ਤਾਂ ਕਰਕੇ ਵੀ ਜਿਹੜਾ ਕਬੂਤਰ ਇਹ ਆਪਣਾ ਕਬੂਤਰ ਨਾਲ ਹੋਇਆ, ਹੈ ਨਾ, ਵਿਚਾਰਾ ਮਰ ਗਿਆ। ਬਾਕੀ ਇਹ ਅੱਗੇ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਹੀ ਜਾਊਗਾ, ਠੀਕ ਹੈ, ਤਾਂ ਕਰਕੇ। ਅਤੇ ਬਾਕੀ ਕੁਛ ਜਿਹੜੇ ਜਿਨ੍ਹਾਂ ਨੇ ਕਬੂਤਰ ਨਹੀਂ ਰੱਖੇ, ਠੀਕ ਹੈ, ਉਹਨਾਂ ਦਾ ਤਾਂ ਬਈ ਇਹ ਵੀਡੀਓ ਥੱਲੇ ਕਮੈਂਟ ਕਰਨ ਦਾ ਆਪਾਂ ਹੱਕ ਹੀ ਨਹੀਂ ਮੰਨਦੇ, ਹੈ ਨਾ, ਉਹਨਾਂ ਤੱਕ ਹੈ ਨਹੀਂ ਗਏ ਵੀਡੀਓ ਥੱਲੇ ਕਮੈਂਟ ਕਰਨ ਦਾ, ਠੀਕ ਹੈ। ਮੈਂ ਤਾਂ ਇਹ ਗੱਲ ਕਹਿਣਾ ਵੀ ਜੇ ਕਮੈਂਟ ਕਰਨੇ ਵੀ ਹੁੰਦੇ ਆ ਨਾ, ਪਹਿਲਾਂ ਵੀ ਆਪਦੇ ਘਰ ਕਬੂਤਰ ਰੱਖ ਕੇ ਦੇਖੋ, ਠੀਕ ਹੈ, ਇਹ ਸ਼ੌਂਕ 'ਚ ਪਾਓ, ਆ ਕੇ ਸਮਝੋ ਕੀ ਚੀਜ਼ ਹੈ, ਉਦੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਬਾਬਿਓ, ਠੀਕ ਹੈ। ਕਿਉਂ ਮੰਨ ਕੇ ਚੱਲੇ ਯਾਰ, ਵੀ ਪਤਾ ਹੁੰਦਾ ਨਹੀਂ ਗਾ ਲੋਕਾਂ ਨੂੰ, ਅਤੇ ਆ ਕੇ ਆਪਣੀ ਗੇਮ ਨੂੰ ਗਲਤ ਦੱਸਣ ਲੱਗ ਜਾਂਦੇ ਆ ਵੀ ਯਾਰ, ਇਹ ਤਾਂ ਜਾਨਵਰਾਂ ਨਾਲ ਧੱਕਾ ਕਰਦੇ ਆ, ਹੈ ਨਾ, ਜਾਂ ਕੋਈ ਕੋਈ ਨਾ ਕੋਈ ਨਸ਼ਾ ਪੱਤਾ ਲਾਉਂਦੇ ਹੋਣਗੇ, ਉਈ ਮੂੰਹ ਚੱਕ ਕੇ ਕਹਿ ਦਿੰਦੇ ਜੇ ਕੋਈ ਮਰਿਆ ਪਿਆ ਹਾਜੂਗਾ, ਤਾਂ ਇਹ ਤਾਂ ਯਾਰ ਕੁਛ ਨਾ ਕੁਛ ਦਿੱਤਾ ਹੋਵੇ, ਹੁਣ ਤਾਂ ਬਈ ਐਂ ਤਾਂ ਮਰਦਾ ਹੀ ਨਹੀਂਗਾ, ਠੀਕ ਹੈ। ਬਾਕੀ ਆਪਾਂ ਨੂੰ ਪਤਾ ਹੈ ਨਾ ਯਾਰ, ਆਪਣੇ ਕੋਲ ਕਿਹੋ ਜਿਹੀ ਬਲੱਡ ਲਾਈਨ ਆ, ਜਾਂ ਤੁਹਾਨੂੰ ਪਤਾ ਬਈ, ਠੀਕ ਹੈ, ਵੀ ਕਬੂਤਰ ਕਿਹੋ ਜਿਹਾ ਸੀਗਾ, ਘਰੇ ਹੀ ਇੰਨਾ ਉੱਡਦਾ ਰਿਹਾ ਯਾਰ, ਤੁਹਾਡੇ ਸਾਹਮਣੇ ਹੁੰਦਾ ਸੀ, ਹੈ ਨਾ, ਅਤੇ ਸਾਂਭ ਸੰਭਾਲ 'ਤੇ ਜਦੋਂ ਖੇਡ 'ਤੇ ਚੜ੍ਹ ਗਿਆ ਕਬੂਤਰ, ਉਦੋਂ ਬਾਅਦ ਤਾਂ ਵੀ ਕਬੂਤਰ ਨੇ ਉੱਡਣਾ ਹੀ ਉੱਡਣਾ, ਜ਼ੋਰ ਲਾਉਣਾ ਹੀ ਹੈ ਵੀ ਜਿੰਨਾ ਹੁੰਦਾ ਕਬੂਤਰ 'ਚ, ਠੀਕ ਹੈ। ਤਾਂ ਕਰਕੇ ਮੈਂ ਕਿਹਾ ਵੀ ਆਪਾਂ ਇਹ ਚੀਜ਼ 'ਤੇ, ਹੈ ਨਾ, ਬਾਰੇ ਥੋੜ੍ਹਾ ਜਿਹਾ ਚਾਨਣ ਪਾਈਏ। ਅਤੇ ਬਾਬੇ, ਬਿਲਕੁਲ ਨੈਚੁਰਲ ਗੇਮ ਆ, ਠੀਕ ਹੈ, ਨੈਚੁਰਲ ਡਾਇਟ 'ਤੇ ਡਾਏ ਜਾਂਦੇ ਕਬੂਤਰ, ਬਦਾਮ ਬਦੂਮ, ਹੈ ਨਾ ਬਈ, ਚੰਗੀਆਂ ਖੁਰਾਕਾਂ, ਮੰਨ ਕੇ ਚੱਲੋ ਵੀ ਪਹਿਲਵਾਨ ਵਾਲੀ ਖੁਰਾਕ ਹੁੰਦੀ ਇਹਨਾਂ ਦੀ, ਤੁਹਾਨੂੰ ਵੀ ਪਤਾ ਵੀ ਸਿਆਲ 'ਚ ਪਹਿਲਾਂ ਆਪਾਂ ਦਿੰਦੇ ਹਾਂ ਮੱਕੀ, ਛੋਲੇ, ਸਰੋਂ, ਬਾਜਰਾ, ਅਤੇ ਅਲਸੀ, ਤਾਰਾ ਮੀਰਾ, ਸੋਇਆਬੀਨ, ਪਤਾ ਹੀ ਨਹੀਂ ਬਾਬੇ ਕੀ ਕੁਛ, ਹੈ ਨਾ, ਜਿੰਨੀਆਂ ਵੀ ਹੁੰਦੀਆਂ ਹੈਗਾ, ਮੂੰਗੀ ਮਾਂਗੀ, ਸਾਰਾ ਕੁਛ, ਠੀਕ ਹੈ। ਅਤੇ ਸੈਲਾਂ 'ਚ ਆਪਾਂ ਸੈਲਾਂ ਚੱਕ ਕੇ ਹੁਣ ਆਪਾਂ ਬਦਾਮਾਂ ਬਦੂਮਾਂ ਬਦਾਮ ਦਿੰਦੇ ਹਾਂ, ਠੀਕ ਹੈ, ਇਹਨਾਂ ਨੂੰ ਡਾਉਣ ਤੋਂ ਪਹਿਲਾਂ। ਅਤੇ ਬਾਜੀ ਛੱਡਣ ਤੋਂ ਪਹਿਲਾਂ ਆਪਾਂ ਠੰਡੀਆਂ ਚੀਜ਼ਾਂ ਦਾ ਜਿਹੜਾ ਪਾਣੀ ਬਣਿਆ ਹੁੰਦਾ, ਹੈ ਨਾ, ਜਿਹੜਾ ਕਬੂਤਰ ਨੂੰ ਅੰਦਰੋਂ ਐਨਰਜੀ ਦਿੰਦਾ ਅਤੇ ਤੇਹ ਨਹੀਂ ਲੱਗਣ ਦਿੰਦਾ ਕਬੂਤਰ ਨੂੰ, ਠੀਕ ਹੈ, ਥੋੜ੍ਹਾ ਬੂਸਟ ਕਰਦਾ, ਉਹ ਚੀਜ਼ ਦਿੰਦੇ ਹੈਗੇ। ਪਰ ਆਪਾਂ ਨੂੰ ਤਾਂ ਪਤਾ ਹੁਣ ਜਿਹੜੇ ਰੱਖਦੇ ਹੋਣੇ, ਹੈ ਨਾ, ਮੈਂ ਤਾਂ ਇਹ ਚੀਜ਼ ਵੀਡੀਓ ਤਾਂ ਸ਼ੂਟ ਕੀਤੀ ਆ, ਮੈਂ ਵੀ ਨਾ ਐਵੇਂ ਆਪਣੀ ਕਬੂਤਰਬਾਜ਼ੀ 'ਤੇ ਕੋਈ ਗਲਤ ਇੰਪੈਕਟ ਨਾ ਪਵੇ ਇਹ ਗੱਲ ਦਾ, ਠੀਕ ਹੈ। ਵੈਸੇ ਤਾਂ ਮੈਂ ਵੀਡੀਓ ਪਾਉਣੀ ਨਹੀਂ ਸੀ ਬਈ, ਮੈਨੂੰ ਆਏ ਸੀ ਆਪਣੇ ਇੱਕ ਵੀਡੀਓ ਕਰਕੇ ਨਾ, ਇਹ ਗੱਲ ਮੁੜ ਕੇ ਯਾਰ ਬਹੁਤ ਅੱਗੇ ਕਰ ਜਾਂਦੀ ਹੈ, ਹੈ ਨਾ, ਵੀ ਕੀ ਸੋਚਦੇ ਵੀ ਕਬੂਤਰਬਾਜ਼ੀ 'ਚ, ਹੈ ਨਾ, ਵੀ ਜਾਨਵਰਾਂ 'ਤੇ ਅੱਤਿਆਚਾਰ ਹੁੰਦਾ। ਬਾਕੀ ਸਾਨੂੰ ਪਤਾ ਬਾਈ ਕੋਈ ਅੱਤਿਆਚਾਰ ਨਹੀਂ, ਠੀਕ ਹੈ, ਆਪਾਂ ਡਾ ਦੇਣਾ ਹੁੰਦਾ ਸਵੇਰੇ ਕਬੂਤਰ ਨੂੰ ਪਾਣੀ ਦੇ ਕੇ। ਬਾਕੀ ਆਪਾਂ ਨੂੰ ਯਾਰ, ਠੀਕ ਹੈ, ਜਿਹੜੇ ਕਮੈਂਟ ਕਰਦੇ ਉਹਨਾਂ ਨਾਲ ਤਾਂ ਵੱਧ ਫਿਕਰ ਹੁੰਦੀ ਯਾਰ, ਪੁੱਤਾਂ ਨੂੰ ਪਾਲੇ ਹੁੰਦੇ, ਹੈ ਨਾ, ਬਹੁਤ ਦਿਲ ਦੁਖਦਾ ਇਹ ਚੀਜ਼ 'ਤੇ ਕਿ ਨਹੀਂ। ਅਤੇ ਬਾਕੀ ਜਦੋਂ ਆਪਾਂ 11 ਕਬੂਤਰ ਛੱਡਤਾ, ਉਦੋਂ ਬਾਅਦ ਕਬੂਤਰ ਦੀ ਮਰਜ਼ੀ ਹੁੰਦੀ ਹੈਗੀ, ਪਵਾਂ ਦੀ ਅੱਧੇ ਘੰਟੇ ਬਾਅਦ ਬਹਿ ਜੇ, ਪਵਾਂ ਦੀ ਘੰਟੇ ਬਾਅਦ ਬਹਿ ਜੇ, ਪਵਾਂ ਦੀ 2 ਘੰਟੇ ਬਾਅਦ ਬਹਿ ਜੇ, ਅਤੇ ਪਵਾਂ ਦੀ 10 ਘੰਟੇ ਬਾਅਦ ਬਹਿ ਜੇ, ਠੀਕ ਹੈ। ਉਹ ਚੀਜ਼ ਤਾਂ ਆਪਣਾ ਕੁਝ ਧੱਕਾ ਨਹੀਂ ਹੁੰਦਾ ਹੈਗਾ, ਆਂ ਜਾਨਵਰ ਨੂੰ ਛੱਡ ਦੇਣਾ, ਉਦੋਂ ਬਾਅਦ ਉਹਦੀ ਮਰਜ਼ੀ ਹੈ ਉੱਡਣਾ ਜਾਂ ਬੈਠਣਾ, ਠੀਕ ਹੈ। ਬਾਕੀ ਨਸਲ, ਹੈ ਨਾ ਬਈ, ਤੁਹਾਨੂੰ ਪਤਾ ਹੀ ਹੈ, ਆਪਾਂ ਨੂੰ ਆਪਦੀ ਨਸਲ ਦਾ ਪਤਾ ਸੀਗਾ ਵੀ ਚੰਗੀ ਸੀ, ਜ਼ੋਰ ਲਾਊਗੀ, ਠੀਕ ਹੈ, ਉਹ ਘਰ ਹੀ ਬਹੁਤ ਜ਼ਿਆਦਾ ਜ਼ੋਰ ਲਾਉਂਦਾ ਸੀ, ਪਰ ਆਏ ਨਹੀਂ ਕੁਛ ਵੀ ਇੰਨਾ ਨਹੀਂ ਹੈ, ਜ਼ੋਰ ਲਾ ਜੋ ਕਬੂਤਰ ਆਪਣਾ, ਠੀਕ ਹੈ, ਵੀ ਵਿਚਾਰੇ ਦਾ ਵਿੱਚ ਹੀ ਨਹੀਂ ਕੁਛ ਰਹਿਣਾ ਜ਼ੋਰ ਲਾ ਲਾ ਕੇ ਕਿ ਨਹੀਂ। ਤਾਂ ਕਰਕੇ ਬਾਬੇ, ਉਹ ਠੀਕ ਹੈ, ਵੀ ਕੋਈ ਵੀ ਮਾੜਾ ਚੰਗਾ ਨਾ ਬੋਲਿਓ ਬਈ ਇਸ ਚੀਜ਼ ਬਾਰੇ, ਖਾਸ ਕਰਕੇ ਜਿਨ੍ਹਾਂ ਨੇ ਕਬੂਤਰ ਨਹੀਂ ਰੱਖੇ, ਹੈ ਨਾ। ਮੈਨੂੰ ਪਤਾ ਯਾਰ, ਐਵੇਂ ਭੈਣ ਜਦੋਂ ਮੂੰਹ ਚੱਕ ਕੇ ਕਮੈਂਟ ਕਰਨ ਲੱਗ ਜਾਂਦੇ ਹੈਗੇ, ਹੈ ਨਾ, ਵੀ ਉਹਦਾ ਯਾਰ ਬਹੁਤ ਮਾੜਾ ਕੰਮ ਆ ਤੁਹਾਡਾ, ਠੀਕ ਹੈ, ਵਿੱਚ ਆ ਕੇ ਦੇਖੋ ਬਈ, ਪਹਿਲਾਂ ਰੱਖ ਕੇ ਦੇਖੋ, ਉਦੋਂ ਬਾਅਦ ਕਮੈਂਟ ਕਰਿਆ ਕਰੋ ਵੀ ਕੀ ਗੇਮ ਹੈ, ਕੀ ਹਿਸਾਬ ਕਿਤਾਬ ਹੈ, ਠੀਕ ਹੈ। ਚਲੋ ਬਾਬਿਓ, ਦੇਖੋ, ਹੈ ਨਾ ਬਈ ਯਾਰ, ਅੱਗੇ ਵੀਡੀਓ, ਅਤੇ ਹੋਇਆ ਤਾਂ ਮਾੜਾ ਹੀ ਆਪਣੇ ਚਿੱਟਿਆਂ ਨਾਲ, ਅਤੇ ਚਲੋ ਕੋਈ ਗੱਲ ਨਹੀਂ, ਹੈ ਨਾ, ਤੁਹਾਨੂੰ ਅੱਗੇ ਵੀਡੀਓ 'ਚ ਦੇਖਣ ਨੂੰ ਮਿਲੂਗਾ ਬਈ ਸਾਰਾ ਕੁਛ। ਦੇਖਦੇ ਹਾਂ ਕੀ ਬਣਦਾ। ਨਹਿਰਾਂ ਟੱਪ ਦੇਣਾ ਮੈਂ ਹੈਂ।
ਵਾਟਰ ਬਾਕਸ ਕਹਿੰਦਾ ਬੰਦ ਪਿਆ ਯਾਰ ਇਹ ਯਾਰ ਕਿ ਨਹੀਂ ਉਹ ਨਹੀਂ ਖੜਾ ਫੋਨ ਲਾ ਬਈ ਦੇਖੀ ਚੱਲ ਗਏ ਕਿ ਫੋਨ ਲਾ ਪੁੱਛਦੇ ਕੌਣ ਵੀ ਫੋਨ ਲੈਣ ਨੂੰ ਖੜ ਜਾ ਵੱਡੀ ਟੈਂਕੀ ਬਣੀ ਕਹਿੰਦਾ ਵੱਡੀ ਟੈਂਕੀ ਦੇ ਨਾਲ ਪਿਆ ਕੋਈ ਜਾਨਵਰ ਵੀ ਨਾ ਲੈ ਗਿਆ ਚੱਕ ਨਾ ਫੋਨ ਤਾਂ ਹੁਣੇ ਆਇਆ ਸੀ ਆਪਾਂ ਨੂੰ ਨੰਬਰ ਦੇ ਕੇ ਫੋਨ ਲਾਇਆ ਉਹਨੇ ਆ ਪਿਆ ਓਏ ਭੈਣ ਚੋਦ ਓਏ ਭੈਣ ਚੋਖਾ ਅੱਖਾਂ ਚੱਲ ਯਾਰ ਪਾਣੀ ਪੂਣਾ ਪੀ ਕੇ ਬਹਿ ਗਿਆ ਵਿੱਚ ਯਾਰ ਉੱਡ ਕੇ ਹੁਣ ਕੱਢੀ ਯਾਰ ਕਿਹੜੇ ਵਾਲੀਆਂ ਹੋਈਆਂ ਹੁਣ ਕੱਢੀ ਨੁਕਸਾਨ ਹੋ ਗਿਆ ਨਾ ਯਾਰ ਨਹੀਂ ਰਹਿ ਵਿੱਚ ਕੁਛ ਨਾ ਖਤਮ ਹੋ ਗਿਆ ਖਤਮ ਹੋ ਗਿਆ ਤੁਸੀਂ ਕਿਵੇਂ ਮਰਜ਼ੀ ਸਾਨੂੰ ਮੇਰੇ ਸਾਹਮਣੇ ਖਤਮ ਹੋ ਗਿਆ ਇੱਥੋਂ ਆਪਾਂ ਕੋਈ ਬੰਦਾ ਟੱਚ ਚ ਕਰੀਏ ਮਾਮੂ ਵਾਲੇ ਦਾ ਜਿਹੜਾ ਆਪਾਂ ਨੂੰ ਦੱਸੇ ਹਨਾ ਚੱਲ ਫਿਰ ਚੱਲੀਏ ਘਰੇ ਯਾਰ ਪਿੰਡ ਮਾਮੂ ਵਾਲੇ ਉੱਤੋਂ ਬੈਠ ਕੇ ਬਸ ਉਹ ਬਸ ਡਿੱਗ ਡੁੱਗ ਪਿਆ ਬਸ ਕੰਮ ਹੋ ਗਿਆ ਕੋਈ ਨਾ ਚੱਲਦੇ ਹਾਂ ਫਿਰ ਕਰਨਵੀਰ ਕੋਲੇ ਆ ਉਹ ਲਿਆ ਦੇਣਾ ਤੈਨੂੰ ਮੈਂ ਜਿਹੜੇ ਹਿਸਾਬ ਦੇ ਪੱਲੇ ਦੇ ਆਏ ਆ ਬਾਕੀ ਆ ਜ਼ੋਰ ਲਾਲਾ ਐਂ ਹੋ ਗਿਆ ਹਨਾ ਉਤਨੇ ਮਾੜਾ ਮੋਟਾ ਹੋਣਾ ਨੀ ਕੋਈ ਨਾ ਅੱਜ ਸਾਰਾ ਨਾਲ ਲੱਗੇ ਪਿਆ ਹਾਂ ਠੀਕ ਆ ਸਾਰੇ ਨਾਲ ਲੱਗੇ ਪਿਆ ਹਾਂ ਜੋੜੀ ਆ ਕਬੂਤਰ ਹਨਾ ਕੁਛ ਜਮੇ ਨਾ ਸੁੱਕ ਕੇ ਜਮਾ ਨਾਲ ਲੱਗਿਆ ਪਿਆ ਕੁਛ ਵੀ ਨੀ ਬਾਕੀ ਜ਼ੋਰ ਲੱਗਦਾ ਪਤਾ ਲੱਗਣਾ ਅਗਵਾਈ ਇਕੱਠੀ ਹੋ ਗਿਆ ਪੈਰ ਵੀ ਲਾ ਗਿਆ ਜਿੰਨੀ ਜਾਣ ਸੀ ਨਾ ਯਾਰ ਆਕੜਦਾ ਹੈ ਹਾਂ ਬਾਬੇ ਤੇ ਉੱਧਰ ਤੁਹਾਨੂੰ ਪਤਾ ਬਈ ਆਪਣਾ ਮਰ ਗਿਆ ਹਨਾ ਯਾਰ ਗੁਜ਼ਾਰਾ ਬਹੁਤ ਉੱਡਿਆ ਇਹ ਕੁੰਡਾ ਇਹਨੂੰ ਸਾਈਡ 'ਤੇ ਰੱਖ ਦਿਆ ਪਹਿਲਾਂ ਠੀਕ ਹੈ ਅਤੇ ਇਹ ਬਾਈ ਤੁਹਾਨੂੰ ਮੈਂ ਦੱਸ ਦਾ ਨਾ ਯਾਰ ਵੀ ਕੀ ਗੱਲਬਾਤ ਬਣੀ ਵਿਚਾਰੇ ਨਾਲ ਇਹ ਚੱਕਰ ਕੀ ਸੀ ਯਾਰ ਹੈ ਨਾ ਛੱਡਿਆ ਸੀ ਆਪਾਂ ਥਰਾਜ ਵਾਲੇ ਬਈ ਅਤੇ ਪਹਿਲਾਂ ਤਾਂ ਕਹਿੰਦੇ ਵੀ ਕਿੰਗਰੇ ਫਿਰਦਾ ਸੀਗਾ ਇਹ ਥਰਾਜ ਵਾਲੇ ਦੇ ਨਾਲ ਹੀ ਹੈ ਫਿਰ ਸ਼ਾਮ ਜੀ ਨੂੰ ਫੋਨ ਆਇਆ ਮੁੰਡੇ ਦਾ ਹਨਾ ਆਪਣੇ ਯਾਰ ਬੇਲੀ ਦਾ ਗਿਫਟੀ ਦਾ ਗਿੱਦੜਵਾਹ ਤੋਂ ਉਹ ਕਹਿੰਦਾ ਵੀ 5:30 ਵਜੇ ਬਈ ਗਿੱਦੜਵਾਹ ਕਰਦਾ ਜੀ ਕੁਦਰ ਤੁਹਾਡਾ ਅਤੇ ਉੱਥੋਂ ਮੰਨ ਕੇ ਚੱਲ ਵੀ 5:30 ਵਜੇ ਠੱਪੇ ਮਾਰ ਮਾਰ ਕੇ ਫਿਰ ਚੜ੍ਹ ਗਿਆ ਹਨਾ ਮੁੜ ਗਿਆ ਤਾਂ ਹੀ ਚੱਕਰ ਮਾਰ ਕੇ ਉਦੋਂ ਬਾਅਦ ਵੀ ਅੱਜ ਸਵੇਰੇ ਫੋਨ ਆਇਆ ਹਨਾ ਉਦੋਂ ਅਗਲੇ ਦਿਨ ਮਾਹੂ ਆਣੇ ਤੋਂ ਉੱਥੇ ਕੋਈ ਵਾਟਰ ਬਾਕਸ 'ਚ ਹਨਾ ਵੀ ਕੰਮ ਕਰਦਾ ਹੋਣਾ ਭਰਾ ਉੱਥੇ ਡਿਊਟੀ ਹੋਣੀ ਹੈ ਅਤੇ ਵਾਟਰ ਬਾਕਸ 'ਚ ਡਿੱਗਿਆ ਪਿਆ ਸੀ ਬਈ ਇਹ ਮਰਿਆ ਪਿਆ ਸੀਗਾ
ਉਹਨੇ ਚੱਕ ਕੇ ਤੇ ਆਪਣੀ ਹੈ ਨਾ ਠੱਲ ਤੋਂ ਨੰਬਰ ਪੜ੍ਹ ਕੇ ਆਪਣਾ ਅਤੇ ਫੋਨ ਲਾ ਤਾ ਆਪਾਂ ਨੂੰ ਵੀ ਕਹਿੰਦਾ ਵੀ ਤੁਹਾਡਾ ਕਬੂਤਰ ਇੱਥੇ ਮਰਿਆ ਪਿਆ ਤਾਂ ਆਪਦਾ ਦੇਖ ਲਓ ਆ ਕੇ ਅਤੇ ਮੈਂ ਵੀ ਹੈ ਨਾ ਫਿਰ ਆਪਾਂ ਜਾ ਵੜੇ ਉੱਥੇ ਤਾਂ ਲੈ ਕਬੂਤਰ ਅਤੇ ਮੰਨ ਕੇ ਚਲੋ ਵੀ ਆਪਾਂ ਤਾਂ ਇਹ ਗੱਲ ਕਹਿੰਦੇ ਹੈ ਨਾ ਵੀ ਜੇ ਉੱਥੇ ਮਾਹੂ ਆਣੇ ਜੇ ਟਾਈਮ ਨਾਲ ਜਾ ਵੜਦਾ ਜੀ ਦਿਨੇ ਹੀ ਫਿਰਦਾ ਹੁੰਦਾ ਜਾਂ ਦਿਨੇ ਡਿੱਗ ਪੈਂਦਾ ਉੱਥੇ ਬਹੁਤ ਬਹੁਤ ਘਰਾਂ ਦੇ ਕਬੂਤਰ ਰੱਖੇ ਹੈ ਨਾ ਬਹੁਤ ਜਵਾਕਾਂ ਜਵੂਕਾਂ ਕੋਲ ਫਿਰ ਤਾਂ ਕਿਸੇ ਨਾ ਕਿਸੇ ਨੇ ਚੱਕ ਹੀ ਲੈਣਾ ਸੀ ਕਬੂਤਰ ਨੂੰ ਮੈਂ ਤਾਂ ਇਹ ਗੱਲ ਕਹਿੰਦਾ ਵੀ ਗਿੱਦੜਵੇ ਤੋਂ ਵੀ ਮਾਹੂ ਆਉਣਾ ਹੋਣਾ ਤਾਂ 15 ਕਿਲੋਮੀਟਰ ਹੋਣਾ ਹੈ ਅਤੇ ਥਰਾਜਲ ਤੋਂ ਵੀ ਸ਼ਾਇਦ ਇੰਨਾ ਕੁ ਹੋਣਾ 10 ਕਿਲੋਮੀਟਰ ਅਤੇ ਗਿੱਦੜਵੇ ਤੋਂ 15 ਕਿਲੋਮੀਟਰ ਹੋਣਾ ਹੈਗਾ ਹੈ ਨਾ ਉੱਥੋਂ ਚੱਕਰ ਮਾਰ ਕੇ ਇਹ ਰਾਤ ਰੂਤ ਨੂੰ ਆ ਕੇ ਡਿੱਗਿਆ ਮਾਹੂ ਆਣੇ ਕਿਤੇ ਅਤੇ ਵਿਚਾਰਾ ਡਿੱਗਣ ਸਾਰ ਹੀ ਮਰ ਗਿਆ ਹੈ ਨਾ ਜ਼ੋਰ ਹੀ ਇੰਨਾ ਲੱਗਾ ਕਬੂਤਰ ਬਈ ਯਾਰ ਤੁਹਾਨੂੰ ਉਹ ਤਾਂ ਬਾਕੀ ਪਤਾ ਹੀ ਹੈ ਨਾ ਵੀ ਯਾਰ ਆਪਾਂ ਨੂੰ ਪਤਾ ਸੀ ਉੱਡੂ ਆ ਕਬੂਤਰ ਤਾਂ ਆਪਣੇ ਤੋਂ ਘਰ ਹੀ ਇੰਨਾ ਉੱਡਦਾ ਸੀ ਬਾਕੀ ਜਿੱਤਿਆ ਸੀ ਬਈ ਆਹ ਦੇਖੋ ਆਹ ਕੱਪ ਜਿੱਤ ਕੇ ਲਿਆਉਂਦਾ ਸੀ ਇਹਨੇ ਪਿਛਲੀ ਵਾਰੀ ਠੀਕ ਹੈ ਪਹਿਲਾ ਇਨਾਮ ਮਣਗ ਵਾਲੇ ਤੋਂ ਪਿਛਲੇ ਸਾਲ ਜਿੱਤਿਆ ਸੀ ਆਹੀ ਕਬੂਤਰ ਆਪਣਾ ਅਤੇ ਉਦੋਂ ਤਾਂ ਗਰਮੀ ਬਹੁਤ ਜ਼ਿਆਦਾ ਸੀ ਉਹ ਦਿਨ ਜਿੱਦਣਾ ਕੱਪ ਜਿੱਤਿਆ 17 ਮਈ ਨੂੰ ਪਿਛਲੇ ਸਾਲ 43 ਡਿਗਰੀ ਟੈਂਪਰੇਚਰ ਸੀ ਬਈ ਉਦੋਂ 3:30 ਵਜੇ ਬਾਜੀ ਨਿਬੜ ਗਈ ਸੀਗੀ ਅਤੇ ਇਹ ਲਗਭਗ ਉੱਥੇ ਬਾਜੀ ਜਿੱਤ ਕੇ ਕਬੂਤਰ ਨਹੀਂ ਰਹਿ ਗਏ ਪਿੰਡ 'ਚ ਅਤੇ ਚੱਕਰ ਮਾਰ ਕੇ ਚੜ੍ਹ ਗਿਆ ਬੱਦਲ ਜਿਹਾ ਬਣ ਗਿਆ ਅਤੇ ਨਾਲ ਦੇ ਪਿੰਡ ਭਾਈ ਕਰੇ ਜਾ ਕੇ 5:30-5 ਵਜੇ ਬੈਠਾ ਹੋਣਾ ਉੱਥੇ ਆ ਕੇ ਹੈ ਨਾ ਉੱਥੇ ਆ ਕੇ ਬਹਿ ਗਿਆ ਤਾਂ 3:30 ਵਜੇ ਬਾਜੀ ਨਿਬੜ ਕੇ 5:30-6 ਵਜੇ ਬੈਠਾ ਉੱਥੇ ਆ ਕੇ ਚਲੋ ਉਦੋਂ ਯੰਗ ਬਲੱਡ ਸੀ ਹੈ ਨਾ ਉਦੋਂ ਤਾਂ ਨਹੀਂ ਕੁਛ ਹੋਇਆ ਉਹ ਤਾਂ ਵਧੀਆ ਬੈਠਾ ਸੀ 1 ਨੰਬਰ ਹੁਣ ਤੁਹਾਨੂੰ ਪਤਾ ਉਮਰ ਦੇ ਹਿਸਾਬ 'ਤੇ ਨਾ ਘਰ ਵੀ ਜ਼ੋਰ 'ਚ ਵੱਧ ਲਾਉਣ ਲੱਗ ਗਿਆ ਸੀਗਾ ਅਤੇ ਕੱਲ੍ਹ ਤਾਂ ਫਿਰ ਵਿਚਾਰਾ ਤੁਹਾਨੂੰ ਪਤਾ ਹੀ ਆ ਹੈ ਨਾ ਗਰਮੀ ਵੀ 40-41 ਡਿਗਰੀ 41 ਡਿਗਰੀ ਟੈਂਪਰੇਚਰ ਸੀ ਕੱਲ੍ਹ ਵੀ ਪਰ ਫਿਰ ਵੀ ਲਗਭਗ ਵੀ ਸਾਰਾ ਦਿਨ ਹੀ ਗਾਲਤਾ ਹੈ ਨਾ ਵਿਚਾਰੇ ਨੇ ਸਵੇਰ ਤਾਂ ਉੱਡਿਆ ਰਾਤ ਰੂਤ ਨੂੰ ਡਿੱਗਿਆ ਉੱਥੇ ਮਾਹੂਆਂ ਨੇ ਅਤੇ ਆਪਾਂ ਨੂੰ ਸਵੇਰੇ ਮਿਲ ਗਿਆ ਦਸਤਾ ਚਲੋ ਕੰਮ ਤਾਂ ਬਹੁਤ ਗਲਤ ਹੋਇਆ ਬਈ ਹੈ ਨਾ ਆਪਾਂ ਤਾਂ ਕਹਿੰਦੇ ਸੀ ਆਪਣਾ ਹਰ ਜਾਂਦਾ ਬੈਠ ਕੇ ਹਰ ਜਾਂਦਾ ਹੈ ਨਾ ਕੋਈ ਦੁੱਖ ਨਹੀਂ ਸੀ ਉਹ ਚੀਜ਼ ਦਾ ਜਾਂ ਕਿਸੇ ਪਾਸੇ ਵਾਲੇ ਪਿੰਡ ਵੀ ਟਾਈਮ ਨਾਲ ਬਹਿ ਜਾਂਦਾ ਆਪਣਾ ਅਤੇ ਆਪਾਂ ਕੋਈ ਚੱਕਰ ਨੇ ਆਪਦਾ ਘਰ ਲੈ ਆਉਂਦੇ ਹੈ ਨਾ ਪਰ ਮਾਂ ਉੱਡ ਉੱਡ ਕੇ ਇੰਨਾ ਜ਼ੋਰ ਲੱਗ ਗਿਆ ਮਰਨ ਵਾਲਾ ਕੰਮ ਗਲਤ ਹੋ ਗਿਆ ਇਹਦਾ ਯਾਰ ਹੈ ਨਾ ਹੋਰ ਤਾਂ ਕੋਈ ਚੱਕਰ ਨਹੀਂ ਸੀਗਾ ਚਲੋ ਹੁਣ ਐਂ ਲੱਗਦਾ ਨਾ ਛੱਡਦੇ ਤਾਂ ਚੰਗੀ ਗੱਲ ਸੀ ਨਾ ਯਾਰ ਚਲੋ ਬਈ ਹੈ ਨਾ ਨਸਲ ਸੀਗੀ ਯਾਰ ਬਲੱਡ ਸੀਗਾ ਹੈ ਨਾ ਕੋਈ ਆਪਾਂ ਕਿਹੜਾ ਡੰਡੇ ਨਾਲ ਲਾਇਆ ਥੱਲੋਂ ਨਹੀਂ ਬੈਠਾ ਯਾਰ ਹੈ ਨਾ ਕੀ ਕਰ ਸਕਦੇ ਹੈਗੇ ਇਹ 'ਚ ਚਲੋ ਬਾ ਹੁਣ ਕੀ ਆਖਾਂ ਬਈ ਯਾਰ ਮੈਂ ਹੈ ਨਾ ਅਤੇ ਕੋਈ ਨਾ ਯਾਰ ਕੱਪ ਤਾਂ ਆ ਜਿੱਤੇ ਤੁਹਾਨੂੰ ਪਤਾ ਹੀ ਹੈ ਠੀਕ ਆ ਅਤੇ ਪਰ ਗਲਤ ਹੋ ਗਿਆ ਕੰਮ ਹੈ ਨਾ ਐਂ ਨਹੀਂ ਕਰਨਾ ਚਾਹੀਦਾ ਸੀ ਉਹਨੂੰ ਚਲੋ ਬਸ ਬਾਬੇ ਹੋਣਾ ਯਾਰ ਨੱਪ ਦਿੰਦਾ ਵਿਚਾਰੇ ਨੂੰ ਮੈਂ ਅਤੇ ਜਿਹੜੀ ਆਹ ਠੱਲ ਹੈ ਬਈ ਇਹਦੀ ਅਤੇ ਇਹ ਠੱਲ ਲਾ ਕੇ ਮੇਰੀ ਮੈਂ ਤਾਂ ਕੱਪ ਦੀ ਪਾ ਦਿਆਂ ਜਿਹੜਾ ਪਿਛਲੇ ਸਾਲ ਦਿੱਤਾ ਸੀ ਉਹਨੇ ਬਸ ਠੀਕ ਆ ਓਕੇ ਯਾਰ ਮੈਨੂੰ ਹੁਣ ਆਇਆ ਬਾਜੀ ਨਹੀਂ ਛੱਡੂਗਾ ਠੀਕ ਆ ਬਸ ਠੀਕ ਆ ਵੀ ਹੁਣ ਅਤੇ ਨੱਪਦੇ ਨੁਪਦੇ ਦੀ ਵੀਡੀਓ ਬਸ ਯਾਰ ਨਹੀਂ ਬਣਾਉਂਦਾ ਬਹੁਤ ਹੋ ਗਿਆ ਹੈ ਨਾ 1 ਮਿੰਟ ਦੇ ਕੰਮ ਬਾਏ ਬਾਏ ਸਾਰੇ ਵੀਰਾਂ।